इम्पॉर्टेंट क्वेश्चन है आज के ए सुखपाल सिंह जी सर, साइट अलॉटमेंट पर 8 सितंबर नू शो हो रहा है पर पहला 7 सितंबर से सैकेंड अलॉटमेंट दी सर, इस दे रिलेटेड वीडियो बनाओ। तुहाडे मैसेज नू देख के मैं फोन किया यूनिवर्सिटी तो अज ही आ जानी है, जब तक कि अपलोड होनी है वीडियो उन्होंने टाइम जो दस्या है 8, 8:30, 9 बजे दे 8:30 तक अलॉटमेंट आ जाएगी, उसके नाल ही वीडियो पा दाँगा। सो आ जाएगी, अज ही आनी है यूनिवर्सिटी जो मैनू रिस्पोंस मिलिया है। सर इसका कोई नहीं है। सर अगर माइग्रेशन गवाच गई होए ते ग्रेजुएशन कंप्लीट कीती नू 5 साल होए होन तां माइग्रेशन सर्टिफिकेट मिल सकता है गुरु नानक देव यूनिवर्सिटी तो? बिल्कुल मिल सकता है, इस दी प्रोविजन है। जे गुम हो गया है मैं हुण इस ते तुसी मैनू याद कराओ, मैं डिफरेंट वीडियो बना के दस दिना हाँ कि माइग्रेशन गुम होने ते किस तरह हुंदा है। मैं इस ते अलग वीडियो पा देना हाँ। तुहाडा जवाब जिहड़ा है, हाँ यस, इस दी प्रोविजन यूनिवर्सिटी ने रखी है, शायद FIR दर्ज करवानी पैंदी होएगी, मैं स्टडी करके तुहानू दस देना हाँ। सर अगर किसी नू ग्रेजुएशन कीती नू 4 साल हो गए हुण ते गुरु नानक यूनिवर्सिटी सर्टिफिकेट मिल सकता है हुण? हाँ जी मिल सकता है, बिल्कुल मिल सकता है, कोई प्रॉब्लम नहीं है। माइग्रेशन कदों भी ले सकते हो, तुहाडा हक है। उहदा मतलब है रजिस्ट्रेशन तुहाडी उत्थे होई सी गुरु नानक देव यूनिवर्सिटी विच, हुण उत्थे ही पई है, तुसीं होर किते रजिस्टर नहीं हो, वह रजिस्ट्रेशन नूं शिफ्ट करन नूं ही माइग्रेशन कहिंदे हन। इंदरजीत जी मोगा तो कह रहे हैं सत श्री अकाल, मैं BA पंजाबी हिस्ट्री पोलीटिकल साइंस इन्होंने किया है, BA पंजाबी होगी, इसनों मैं इलैक्टिव पंजाबी मान रहा हाँ। जे इलैक्टिव पंजाबी है तो इसनों तुहानू पैडागोजी ऑफ पंजाबी लै लेना चाहिए है, गुड है। हिस्ट्री तो पोलीटिकल साइंस बेस्ट कॉम्बीनेशन है, SST पंजाबी तुहाडा बेस्ट कॉम्बीनेशन गवर्नमेंट जॉब लई। इंग्लिश म्यूजिक हुण जे तुसीं पंजाबी जनरल पढ़ी हुई है, इत्थे जनरल नहीं लिखिया, फिर पंजाबी एडिशनल तुहानू देना पएगा, लेकिन हिस्ट्री तो पोलीटिकल साइंस SST तुहाडा ये पक्का बन रहा है, इसनों ऑप्ट कर लेना है। इंग्लिश म्यूजिक हुण इंग्लिश भी जनरल जां कि इंग्लिश नहीं दस्या गया, म्यूजिक पढ़िया है इट मीनस ये जनरल होणगे म्यूजिक। सो SST ਦੇ ਨਾਲ ਮਿਊਜ਼ਿਕ ਮੇਰੇ ਖਿਆਲ ਨਹੀਂ ਮਿਲਦਾ ਹੋਣਾ ਤੁਸੀਂ SST ਜੇ ਨਹੀਂ ਮਿਲਦਾ, ਜੇ ਮਿਲਦਾ ਹੈ ਕਿਸੇ ਯੂਨੀਵਰਸਿਟੀ ਕੋਈ ਕਾਲਜ ਦਿੰਦਾ ਹੈ ਓਕੇ, ਅਦਰਵਾਈਜ਼ ਤੁਸੀਂ ਪੰਜਾਬੀ ਵੱਲ ਜਾਓ, ਸੋਰੀ ਇੰਗਲਿਸ਼ ਜਾਂ ਪੰਜਾਬੀ ਲੈਂਗੁਏਜ ਵੱਲ ਜਾਓ। ਕੰਬੀਨੇਸ਼ਨ ਨਾਲ ਬਣਦਾ ਹੈ ਮਿਊਜ਼ਿਕ ਨਾਲ, ਸਰ ਮਿਊਜ਼ਿਕ ਨਾਲ ਕੰਬੀਨੇਸ਼ਨ ਕੀ ਬਣਦਾ ਹੈ? ਮਿਊਜ਼ਿਕ ਦੇ ਨਾਲ ਵੀ ਤੁਹਾਡਾ ਤੁਸੀਂ ਕਹਿ ਰਹੇ ਹੋ ਕਿ ਕਾਲਜ ਨੇ ਲੈਂਗੁਏਜ ਪੰਜਾਬੀ ਫਿਲ ਕੀਤਾ ਹੈ, ਇਟ ਮੀਨਸ ਕੀ ਮਿਊਜ਼ਿਕ ਦੇ ਨਾਲ ਪੰਜਾਬੀ ਹੈ? ਇਹ ਮਿਊਜ਼ਿਕ ਦੇ ਨਾਲ ਪੰਜਾਬੀ ਹੈ, ਇਸਨੂੰ ਰੱਬ ਕਰਕੇ ਦੁਬਾਰਾ ਮੈਂ ਕਰਦਾ ਹਾਂ, ਮਿਊਜ਼ਿਕ ਦੇ ਨਾਲ ਪੰਜਾਬੀ ਹੈ, ਇਹਦੇ ਨਾਲ ਪੰਜਾਬੀ ਹੈ ਤਾਂ ਪੰਜਾਬੀ ਇਲੈਕਟਿਵ ਨਹੀਂ ਹੈ ਤਾਂ ਉਹ ਦੇਣਾ ਪਏਗਾ। ਬੈਟਰ ਇਹ ਹੈ ਕਿ ਹੈ SST ਦੀਆਂ ਪੋਸਟਾਂ ਜ਼ਿਆਦਾ ਨਿਕਲਦੀਆਂ ਹਨ, ਦੈਟ ਇਜ਼ ਵਾਈ ਮੈਂ SST ਦੇ ਨਾਲ ਲੈਂਗੁਏਜ ਲੈਣ ਨੂੰ ਪ੍ਰੈਫਰ ਕਰਾਂਗਾ। ਅੱਗੇ ਚੱਲਦੇ ਹਾਂ, ਕੁਐਸਚਨ ਨੰਬਰ 2 ਮਨਪ੍ਰੀਤ ਕੌਰ ਕਮੈਂਟਡ, ਰੂਰਲ ਏਰੀਆ ਦੇ ਮਾਰਕਸ ਐਡ ਕਰਵਾਉਣੇ ਨੇ ਅਸੀਂ, ਉਸ ਦਾ ਦੱਸ ਦਿਓ ਪਲੀਜ਼, ਸਾਡੇ ਤੋਂ ਫੋਰਮ 'ਚ ਨੋ ਫਿਲ ਹੋ ਗਿਆ। ਜੇ ਤੁਸੀਂ ਪ੍ਰਾਈਵੇਟ ਕਾਲਜ 'ਚ ਲੈਣੀ ਆ ਫਿਕਰ ਨਾ ਕਰੋ, ਲੇਕਿਨ ਹੁਣ ਇਸ ਵੀਡੀਓ ਤੋਂ ਐਗਜੈਕਟ 1.5 ਘੰਟੇ ਤੱਕ ਅਲੋਟਮੈਂਟ ਹੋ ਜਾਣੀ ਹੈ, ਲੇਕਿਨ ਹੁਣ ਤੱਕ ਤੁਹਾਨੂੰ ਈਮੇਲ ਕਰ ਦੇਣੀ ਚਾਹੀਦੀ ਸੀ। ਹਾਏ ਕਿੰਨਾ ਪਿਆਰਾ ਬੇਬੀ। ਵਾਪਸ ਚੱਲਦੇ ਹਾਂ, ਗੁਗਲੂ ਮਨਪ੍ਰੀਤ ਕੌਰ ਕਮੈਂਟਡ, ਥਰਡ ਕੌਂਸਲਿੰਗ ਲਈ ਵੀ ਸ਼ਿਫਟਿੰਗ ਫੀ ਪੇ ਕਰਨੀ ਪਏਗੀ? ਕੋਈ ਨਹੀਂ ਪੇ ਕਰਨੀ ਪਏਗੀ, ਥਰਡ ਕੌਂਸਲਿੰਗ ਵਿੱਚ ਕੁਛ ਵੀ ਨਹੀਂ ਪੇ ਕਰਨਾ ਪੈਣਾ। ਥਰਡ ਕੌਂਸਲਿੰਗ 'ਚ ਤੁਸੀਂ ਜੇ ਟੈਸਟ ਦਿੱਤਾ ਹੈ, ਕੰਬਾਈਂਡ ਐਂਟਰੈਂਸ ਟੈਸਟ ਦਿੱਤਾ ਹੈ, ਆਲਰੇਡੀ ਤੁਸੀਂ 2600 ਪੇ ਕੀਤਾ ਹੈ ਜਾਂ 1300 ਪੇ ਕੀਤਾ ਹੈ, ਇਸ ਤੋਂ ਇਲਾਵਾ ਉਹ ਆਲਰੇਡੀ ਹੋ ਚੁੱਕਾ ਹੈ, ਸਿੱਧੀ ਕਾਲਜ ਵਿੱਚ ਜਾ ਕੇ ਤੁਸੀਂ ਜਿਹੜੀ ਹੈ ਸੀਟ ਲੈ ਲੈਣੀ ਹੈ, ਈਜ਼ੀਐਸਟ ਵੇ ਇਹ ਹੋਣਾ ਹੈ। ਤੁਸੀਂ ਦੇਖ ਸਰ ਸੈਕਿੰਡ ਕੌਂਸਲਿੰਗ ਦੀ ਕਾਲਜ ਅਲੋਟਮੈਂਟ ਲਿਸਟ ਕਦੋਂ ਆਏਗੀ? ਅੱਜ 7 ਤਰੀਕ ਚੱਲ ਰਹੀ ਹੈ ਇਸ ਵੀਡੀਓ ਦੇ, ਮੈਂ ਹੁਣੇ ਯੂਨੀਵਰਸਿਟੀ ਫੋਨ ਕੀਤਾ ਹੈ, 8, 8:30, 9 ਵਜੇ ਦੇ ਕਰੀਬ ਆ ਜਾਏਗੀ। ਸਰ ਐਗਜੈਕਟ ਫੀਸ ਕਿੰਨੀ ਹੋਏਗੀ? ਸਕੋਲਰਸ਼ਿਪ ਆਏਗੀ, ਫੀਸ ਕੈਂਸਲ? ਸਰ ਐਗਜੈਕਟ ਫੀਸ ਕਿੰਨੀ ਹੋਏਗੀ? ਸਕੋਲਰਸ਼ਿਪ ਆਏਗੀ, ਫੀਸ ਕੈਂਸਲ ਹੋ ਸਕਦੀ ਹੈ? ਅਬਾਊਟ ਥਰਡ ਕੌਂਸਲਿੰਗ, ਤੁਸੀਂ ਕਾਹਦਾ ਪੁੱਛ ਰਹੇ ਹੋ, ਕਲੀਅਰ ਨਹੀਂ ਹੈ। ਸਕੋਲਰਸ਼ਿਪ SC ਸਕੋਲਰਸ਼ਿਪ ਪੁੱਛ ਰਹੇ ਹੋ? ਫੀਸ ਸਕੋਲਰਸ਼ਿਪ ਆਏਗੀ, ਫੀਸ ਕੈਂਸਲ ਹੋ ਜਾਏਗੀ? ਜੇ ਤੁਸੀਂ SC ਸਕੋਲਰਸ਼ਿਪ ਦੀ ਗੱਲ ਕਰਦੇ ਹੋ, ਲਗਭਗ 2 ਸਾਲਾਂ ਦੀ 37,000 ਆਉਂਦੀ ਹੈ, 37,000 2 ਸਾਲਾਂ ਦੀ, ਓਕੇ। ਸੋ ਵੈਸੇ ਫੀਸ BEd ਦੀ ਜ਼ਿਆਦਾ ਹੈ, ਸੋ ਇਹ ਤੁਹਾਡੇ ਖਾਤੇ ਵਿੱਚ ਹੀ ਆਉਂਦੀ ਹੈ, ਸਟੂਡੈਂਟ ਦੇ ਖਾਤੇ ਵਿੱਚ, ਇਹ ST ਮੀਨ ਸਟੂਡੈਂਟ ਇਹਦੇ ਖਾਤੇ ਵਿੱਚ ਆ ਗਈ, ਇਹਨੇ ਫਿਰ ਕਾਲਜ ਨੂੰ ਜਮ੍ਹਾਂ ਕਰਾਉਣੀ ਹੁੰਦੀ ਹੈ ਕਾਲਜ ਨੂੰ।
ਮੈਨੂੰ ਪਤਾ ਨਹੀਂ ਹੈ ਕੁਐਸਚਨ, ਸੌਰੀ ਸਮਝ ਨਹੀਂ ਆਇਆ, ਅੱਗੇ ਚਲਦੇ ਹਾਂ। ਕਾਉਂਸਲਿੰਗ ਪੰਜਾਬ ਐਡਮਿਸ਼ਨ, ਥੈਂਕ ਯੂ। ਨੈਕਸਟ ਹੈ ਸਰ, ਮੈਂ ਬੀ ਐੱਸ ਸੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕੀਤੀ ਹੈ ਔਰ ਬੀ ਐੱਡ ਦੀ ਗੁਰੂ ਨਾਨਕ ਦੇਵ ਤੋਂ ਪ੍ਰਾਈਵੇਟ ਕਾਲਜ ਤੋਂ ਕਰਨ ਵਾਲਾ ਓਰੀਜਨਲ ਡਾਕੂਮੈਂਟ ਦੇਣ ਲਈ ਕਿਹਾ ਹੈ ਸਰ, ਪਲੀਜ਼ ਦੱਸ ਦਿਓ ਕਿ ਇਹਦਾ ਕੋਈ ਰੂਲ ਹੈ। ਹਾਂਜੀ, ਜੇ ਤੁਸੀਂ ਹੋਰ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਹੋ, ਬੀ ਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੜ੍ਹੇ ਹੋਏ ਹੋ, ਤਾਂ ਨੋਰਮਲੀ ਓਰੀਜਨਲ ਸਰਟੀਫਿਕੇਟ ਨਹੀਂ ਮੰਗਦੇ। ਜੇ ਤੁਸੀਂ ਪ੍ਰਾਈਵੇਟ ਯੂਨੀਵਰਸਿਟੀ, ਪ੍ਰਾਈਵੇਟ ਯੂਨੀਵਰਸਿਟੀ ਬੇਸ਼ੱਕ ਵਿਦ ਇਨ ਪੰਜਾਬ ਹੈ, ਫਿਰ ਓਰੀਜਨਲ ਉਹ ਵੀ ਥਰਡ ਗ੍ਰੈਜੂਏਸ਼ਨ ਦਾ ਥਰਡ ਈਅਰ ਦਾ ਡੀ ਐੱਮ ਸੀ ਸਿਰਫ ਮੰਗਦੇ ਨੇ। ਹਾਂਜੀ, ਜਾਂ ਆਊਟ ਆਫ ਪੰਜਾਬ ਹੋ, ਆਊਟ ਪੰਜਾਬ ਹੋ ਜੇ ਉਹ ਹੋ, ਹੈ ਨਾ। ਪਰ ਅਜਿਹੇ ਇੰਸਟਾਂਸ ਮੈਂ ਕਾਲਜ 'ਚ ਗੱਲ ਕੀਤੀ ਸੀ, ਫਿਰ ਵੀ ਉਹਨਾਂ ਨੇ ਨਹੀਂ ਮੰਗਿਆ, ਨੋਰਮਲੀ ਇਹ ਨਹੀਂ ਮੰਗਿਆ ਜਾ ਰਿਹਾ। ਅਤੇ ਯੂਨੀਵਰਸਿਟੀ ਮਾਈਗ੍ਰੇਸ਼ਨ ਦੇ ਤੌਰ 'ਤੇ ਜੇ ਮੰਗਦੀ ਹੈ ਤਾਂ ਥਰਡ ਦਾ, ਲਾਸਟ ਦਾ, ਕੁਆਲੀਫਾਈਂਗ ਦਾ ਮੰਗਦੀ ਹੋਏਗੀ, ਉਹ ਵੀ ਜ਼ਿਆਦਾ ਦੇਰ ਨਹੀਂ ਰਹਿੰਦਾ। ਉੱਥੇ ਯੂਨੀਵਰਸਿਟੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੀ, ਜੇ ਓਰੀਜਨਲ ਜਾਂਦਾ ਹੈ, ਕਲਰਕ ਕਾਲਜ ਦਾ ਜਾਂਦਾ ਹੈ, ਉਸੇ ਵਕਤ ਵੈਰੀਫਾਈ ਕਰਵਾ ਕੇ ਲੈ ਆਉਂਦਾ ਹੈ। ਸਰ, ਬੀ ਐੱਸ ਸੀ ਆਨਰਸ ਜ਼ੂਲੋਜੀ 3 ਸਾਲ, ਜ਼ੂਲੋਜੀ 5 ਸਾਲ, ਕੈਮਿਸਟਰੀ ਸੌਰੀ 1.5 ਸਾਲ, 1.5 ਸਾਲ, ਬੋਟਨੀ 1 ਈਅਰ, ਫਿਜ਼ਿਕਸ ਕੀ ਹੋ ਗਿਆ, ਵਾਪਸ ਚਲਦੇ ਹਾਂ। ਕਿੱਦਾਂ, ਇਹ ਮੇਰੇ ਖਿਆਲ ਪਹਿਲਾਂ ਹੋ ਚੁੱਕਾ ਹੈ, 20 ਆਵਰ ਇਹ ਹੋ ਚੁੱਕਾ ਹੈ ਸ਼ਾਇਦ, ਹਾਂ। ਸੋ ਜ਼ੂਲੋਜੀ ਕੀਤੀ ਹੈ, ਇਹਨਾਂ ਨੇ ਆਨਰਸ ਕੀਤੀ ਹੈ ਕਿਉਂਕਿ ਐੱਮ ਐੱਸ ਸੀ ਆਨਰਸ ਹੈ ਨਾ। ਬੀ ਐੱਸ ਸੀ ਆਨਰਸ ਲਈ, ਐੱਮ ਐੱਸ ਸੀ ਆਨਰ ਲਈ ਐਲੀਜੀਬਿਲਟੀ ਬਣਦੀ ਹੈ, ਪਿਛਲੇ ਸਾਲ 2022 'ਚ ਐਲੀਜੀਬਲ ਸੀਗੇ। ਤੁਸੀਂ ਸਾਇੰਸ ਦੇ ਨਾਲ, ਮੇਰੇ ਖਿਆਲ 'ਚ ਸਾਇੰਸ ਹੀ ਬਣੇਗਾ, ਦੂਸਰਾ ਤੁਹਾਡਾ ਲੈਂਗੁਏਜ ਬਣੇਗਾ, ਲੈਂਗੁਏਜ ਦਾ ਤੁਹਾਡਾ ਤੁਹਾਨੂੰ ਲੈਣਾ ਪਏਗਾ, ਅਡੀਸ਼ਨਲ ਕਰਨਾ ਪਏਗਾ। ਇਹ ਫੋਨ 'ਤੇ ਗੱਲ ਕਰ ਸਕਦੇ ਹੋ ਕਿਉਂਕਿ ਕਲੀਅਰ ਕੇਸ ਨਹੀਂ ਹੈ ਤੁਹਾਡਾ। ਬੀ ਐੱਸ ਸੀ ਤੁਸੀਂ ਐੱਮ ਐੱਸ ਸੀ ਆਨਰ ਲਿਖਿਆ ਹੈ, 8427458843। ਓਕੇ, ਨੈਕਸਟ ਹੈ ਮੈਰਿਟ ਲਿਸਟ ਕਿ ਕਿਸ ਦੇ ਕੈਸੇ ਦੇਖਣੀ ਹੈ, ਅਬ ਤੋਂ ਆ ਗਏ, ਅਲੋਟਮੈਂਟ ਵੀ ਹੋ ਗਈ। ਸਰ, ਡਾਊਨਲੋਡ ਕਿੱਥੋਂ ਹੋਊ, ਪਲੀਜ਼ ਟੈਲ। ਕੀ ਡਾਊਨਲੋਡ ਕਰਨਾ ਹੈ ਸੈਕਿੰਡ ਕਾਉਂਸਲਿੰਗ ਦਾ, ਉਹ ਮੈਂ ਦੱਸ ਦਿੰਦਾ ਹਾਂ। ਇਹ ਪੰਜਾਬ ਯੂਨੀਵਰਸਿਟੀ, ਇੱਥੇ ਜਾਣਾ ਹੈ ਇਸ ਸਾਈਟ 'ਤੇ, ਪੰਜਾਬ ਬੀ ਐੱਡ ਐਡਮਿਸ਼ਨਸ .gndu.ac.in, ਔਰ ਇੱਥੇ ਤੁਹਾਡਾ ਜਿਹੜਾ ਹੈ ਇੱਥੇ ਆ ਜਾਏਗਾ, ਔਨਲਾਈਨ ਮੈਨੇਜਮੈਂਟ ਕੋਟਾ ਹੈ, ਇੱਥੇ ਹੁਣੇ ਅੱਧੇ ਪੌਣੇ ਘੰਟੇ 'ਚ ਆ ਜਾਏਗਾ ਕਿ ਅਲਾਟਮੈਂਟ ਆਫ ਸੀਟ, ਉਸਨੂੰ ਕਲਿੱਕ ਕਰਨਾ ਹੈ, ਤੁਹਾਡੀ ਸੀਟ ਅਲਾਟਮੈਂਟ ਦਾ ਪਤਾ ਚੱਲ ਜਾਏਗਾ। ਵਾਪਸ ਚਲਦੇ ਹਾਂ ਇੱਥੇ, ਸਿਤਾਰੇ ਕੀ ਕਹਿੰਦੇ ਹਨ, ਇਹ ਕੌਣ ਆ ਗਿਆ, ਕੈਨ ਐਨੀਵਨ ਟੈਲ ਵੈਦਰ ਦਾ ਵੇਕੈਂਟ ਸੀਟਸ ਇਨ ਸੈਕਿੰਡ ਕਾਉਂਸਲਿੰਗ ਵਿਲ ਬੀ ਅਲੋਟਡ ਅਕੋਰਡਿੰਗ ਟੂ ਦਾ ਕੈਟਾਗਰੀ, ਇਹ ਹੋ ਚੁੱਕੀ ਹੈ ਗੱਲ ਮੇਰੇ ਖਿਆਲ, ਬਾਕੀ ਕੁਸ਼ਚਨ ਹੋ ਚੁੱਕੇ ਨੇ। ਥੈਂਕ ਯੂ ਕਹਿਣਾ ਚਾਹੀਦਾ ਹੈ, ਥੈਂਕ ਯੂ।